वाहिगुरु जी का खालसा, वाहिगुरु जी की फतेह। आप देख रहे हो अकाल चैनल 843। मैं प्रभवीर कौर, आप जी का स्वागत है सिख रिलीफ दे वीकली शो विच, जिस विच असीं तुहानूं सिख रिलीफ वल्लों कीतियां सेवावां बारे जानकारी दिंदे हाँ। पिछले हफ्ते सिख रिलीफ लॉन्च लर्न टू अर्न किरत दी कमाई करनी प्रोजेक्ट, जो कि मध्य प्रदेश विच प्रोजेक्ट शुरू किया गया है सिकलीगर सिख अते वंजारे सिख, जिन्हां दी हालात बहुत ही तरसजोग हालात है, जो कि गुरु साहब दे टाइम तो ही सिख हन। सो उन्हां वास्ते सिख रिलीफ वालों एक काम प्रोजेक्ट शुरू किया गया है, ते ओ संग जी बहुत ही शलाघा जो काम है, जो आप इस बारे असी अज गलबात करांगे। सो उस तो पहला मिलते हाँ बहुत ही सत्कारयोग भाई साहब भाई बलबीर सिंह जी, उन्होंने फतेह साझ करते हैं। वाहेगुरु जी का खालसा, वाहेगुरु जी की फतेह। सो संगत जी, भाई साहब जी होना करो, इस प्रोजेक्ट बारे आप अज होर जानकारी लवेंगे, तो उन्होंने कोलो मैं पहला पूछती हाँ भाई साहब जी, इस ख्याल तुहाडे मन विच किदां आया, ते तुहाडे मन च किदां आया कि आप इन्हां दी सिकलीगर सिख जां वंजारे सिखां दी मदद करनी है? हाँ जी, इह ख्याल दा मैं दसदा हैगा। उस तो पहला मैं संगत जी तुहानूं दसदा जावां कि सिख लिफ एक यूके दी रजिस्टर चैरिटी है, जो कि 2000 तो लैके हुण तक बहुत सारिया सेवावां, जिमें कि साढ़े बंदी सिंह जो लंबिया लंबिया भारत दियां वख वख जेलां अंदर जेलां भुगत रहे ने, उन्हां दे परिवारां दी पैरवाई, उन्हां दे बच्चों की पढ़ाई, तो कानूनी तौर दे उत्ते जिहड़े साढ़े बंदी सिख सियासी बंदी ने, उन्हां दी कानूनी तौर पर लड़ाई जो असीं लड़दे हाँ, तो उन्होंने बाहर कढ़ा के लियाने। इस तों अलावा शहीद परिवार, वातावरण, जिहड़े एजुकेशन का प्रोजेक्ट है, कुदरती आफतां, होर सारे बहुत सारे मैडिकल दे नाल वी रिलेटेड प्रोजेक्ट हैं, जिमें जानलेवा बीमारियां, ताडे सहयोग दे नाल ये सारे प्रोजेक्ट चलते हैं। तो एक गल होर भी प्रभी दसते जाइए भी जिन्हें भी अपने सतसंग जी साढ़े सेवादार ने, सारे ही सेवा वॉलंटियरली करते हैं, निष्काम भावना दे नाल करते हैं, अपन अपने किरत कमाई करते हैं, उहदे विचों भी अपना दसवंध कढ के इन्हां प्रोजेक्ट लाउंदे ने। तो सारे प्रोफेशनल ने अपने अपने कामकारां दे विच, इत्थे सिर्फ कौम धर्म ते मनुखता नूं मुख रख के ही जिहड़े प्रोजेक्ट आ साडे सेवादार करते हैं। सो ताडा जिहड़ा दसवंध है सारे का सारा जिहड़ा हैगा उह इन्हां प्रोजेक्ट ते लगदा है, क्योंकि साडा अपना कोई खर्च नहीं है, ना ही साडी कोई तनखाह है, ना साडा कोई एडमिन आ। इस करके संगत जी, तुसीं बिना झिझक तो इत्थे जिहड़ा डोनेशन दे सकदे आ, दान कर सकदे, अपना दसवंध दे सकदे आ, तां कि जिहड़ा ताडा दसवंध दित्ता होया उह सारे का सारा उन्हां प्रोजेक्टां दे उत्ते लगे, जिन्हां बारे असीं तुहानूं अज जानकारी दिंदे आ। सो प्रभवीर, आपां जिहड़ा मेन मकसद आ हफ्तावारी प्रोग्राम संगतां दे मूहरे रखण दा, तां कि ट्रांसपेरेंसी बनी रहे, संगतां नूं उन्हां दी दित्ती हुई सहायता जिहड़ी आ, माया डोनेशन दसवंध, वह कित्थे जा रहा, उहदे बारे जानकारी देनी साडा फर्ज बणदा हैगा। सो सिख लिफ हर हफ्ते जिहड़ा हैगा इह प्रोग्राम लैके इसे करके आउंदी आ, ताड़ी सेवावां कित्थे जा रहियां ने। सो ताडा जिहड़ा क्वेश्चन सीगा भी किवें इह ख्याल आया, तो गुरु की कृपा नाल भी जिवें आपां, क्योंकि बंदी सिंघां दा बहुत सालां तो कुछ 10 साल हो गए आ, 10 साल तो आपां इह प्रोजेक्ट करदे आ रहे हां, तो वह पिछले 4-5 साल तो असीं एक प्रोजेक्ट शुरू किया सी बंदी सिंघां दे संबंध विच, जिहनूं असीं मुड़ सेवा कहिंदे सीगे, भी जदों बंदी सिंघ अपनी नज़रबंदी पूरी कर लेंदा सी, जां उन्हूं असीं छड़ा लेंदे सीगे जदों घर आ जांदा सीगा, तो फिर उहदे लई असीं एक उपराला करदे सीगे कि उहदा मुड़ सेवा किया जाए, उहनूं कोई कारोबार खोल के दिता जाए, जिहदे नाल उह अपने परिवार की जिहड़ी आ देखभाल बड़े स्वैमान तरीके नाल कर सकदा आ, अपना रोजी रोटी कमा के अपने बच्चों अपने घर के हालात को सोहने बना सकता है। हाँ जी, जिदा भाई साहब जी, आप जो मोड़ सेवा शुरू किया सिख लिफ वालों, उन्होंने ट्रैक्टर दिए गए, कार दी गई, उन्होंने होर भी काम सारे शुरू किए गए, वो आप कभी इदा का क्वेश्चन आया कि वह नहीं चलिया ज ट्रैक्टर लग दिता आ, साडी टीम जो उत्थे ग्राउंड लैवल ते काम करदी आ सेवादार, ओह ऑलवेज मोनिटर करदी आ सिचुएशन नूं, जिहड़ी चीज असीं लैके दित्ती आ किते ओह उदां तां नहीं लैके बैठे, किते ओहदी प्रोग्रेस की आ, भावें डेयरी फार्म ने, कईआं ने मझां गावां रख के दुध दे काम चलाए ने, असीं ओहदी प्रोग्रेस देखदे आ बेसिकली,
ਵੀ ਇਹਦਾ ਫਾਇਦਾ ਕੀ ਹੋਇਆ, ਪਰਿਵਾਰ ਨੂੰ ਕੋਈ ਫਾਇਦਾ ਹੋਇਆ ਜਾਂ ਉਹਨੇ ਕੋਈ ਤਰੱਕੀ ਕੀਤੀ ਆ ਜਾਂ ਉਹਦਾ ਕੋਈ ਕਿੱਧਰੋਂ ਗਿਆ ਬਿਜ਼ਨਸ ਜੀ? ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਮਾਣ ਵੀ ਹੁੰਦਾ ਵੀ ਸਿੱਖ ਰਿਲੀਫ ਨੇ ਉਹਦੇ ਵਿੱਚ ਜਿਹੜੀ ਸਾਡੇ ਕੋਲ ਜਿਹੜੀ ਰਿਪੋਰਟਾਂ ਨੇ ਸਾਰੇ ਜਿਨ੍ਹਾਂ ਜਿਨ੍ਹਾਂ ਦੇ ਕੀਤੇ ਨੇ, ਬੜੀ ਗੁਰੂ ਦੀ ਕਿਰਪਾ ਨੇ, ਉਹਨਾਂ ਦੀਆਂ ਚੜ੍ਹਦੀ ਕਲਾ ਨੇ ਅਤੇ ਉਹਨਾਂ ਦੇ ਜਿਹੜੇ ਕਾਰੋਬਾਰ ਨੇ ਅੱਗੇ ਨਾਲੋਂ ਵੀ ਵਧੇ ਨੇ। ਪਰ ਭਾਈ ਸਾਹਿਬ ਜੀ, ਮੁੜ ਸੇਵਾ ਕਰਨ ਦਾ ਆਪਣਾ ਤੇ ਤਾਂ ਹੀ ਕੀਤਾ ਸੀ ਕਿ ਉਹ ਕਿਸੇ ਅੱਗੇ ਹੱਥ ਨਾ ਅੱਡਣ, ਉਹ ਕਿਸੇ ਅੱਗੇ ਆਪਣੇ ਆਪ ਪੈਰਾਂ ਤੇ ਖੜੇ ਹੋ ਸਕਣ। ਸੋ ਇਹ ਇਹ ਤੇ ਬਹੁਤ ਬਿਲਕੁਲ, ਕਿਉਂਕਿ ਅਸੀਂ ਇਹ ਚੀਜ਼ ਨੂੰ ਹਟਾਉਣਾ ਆ। ਸਾਡੀ ਸਿੱਖ ਲਿਵ ਦੀ ਸੋਚ ਆ ਵੀ ਕੋਈ ਵੀ ਕੌਮ ਦਾ ਹੀਰਾ ਜਾਂ ਕੌਮ ਦਾ ਵੈਸੇ ਵੀ ਜਿਹੜਾ ਸਾਡਾ ਹੈਗਾ ਪਰਿਵਾਰ ਦਾ ਮੈਂਬਰ, ਉਹ ਕਿਸੇ ਮੋਹਰੇ ਹੱਥ ਨਾ ਅੱਡੇ। ਸਿੱਖ ਤਾਂ ਵੈਸੇ ਨਹੀਂ ਕਿਸੇ ਮੋਹਰੇ ਹੱਥ ਅੱਡਦਾ, ਪਰ ਉਹਨਾਂ ਦੇ ਹਾਲਾਤ ਜਿਹੜੇ ਕਈ ਵਾਰੀ ਇਹੋ ਜਿਹੇ ਹੋ ਜਾਂਦੇ ਆ ਵੀ ਅਸੀਂ ਕਈ ਵਾਰੀ ਉਹਨਾਂ ਨੂੰ ਭਾਵਾਂ ਚੈਰਿਟੀਆਂ ਦਾਨ ਦਿੰਦੀਆਂ ਆ, ਪਰ ਕਈ ਵਾਰੀ ਉਹਨਾਂ ਦੇ ਹਾਲਾਤ ਉੱਥੇ ਹੀ ਰੱਖਦੇ ਹਾਂ। ਸਿੱਖ ਲਿਵ ਦੀ ਇਹ ਪੋਲਿਸੀ ਆ ਵੀ ਇਹਨਾਂ ਹਾਲਾਤਾਂ ਤੋਂ ਉਹਨਾਂ ਨੂੰ ਕੱਢਣਾ ਆ ਤਾਂ ਕਿ ਉਹ ਆਪਣੇ ਕਾਰੋਬਾਰ ਕਰਕੇ ਆਪਣੇ ਜਿਹੜੇ ਪਰਿਵਾਰ ਦੇ ਜਿਹੜੇ ਜਿਹੜੇ ਚੀਜ਼ਾਂ ਨੇ, ਪਰਿਵਾਰ ਦੇ ਜਿਹੜੇ ਭਵਿੱਖ ਆ ਸੋਹਣਾ ਬਣਾ ਸਕਣ, ਪਰਿਵਾਰ ਦੇ ਹਾਲਾਤ ਨੂੰ ਚੰਗਾ ਕਰ ਸਕਣ, ਤਰੱਕੀ 'ਤੇ ਲੈ ਜਾ ਸਕਣ, ਤਾਂ ਉਹ ਕਿਸੇ ਮੋਹਰੇ ਵੀ ਹੱਥ ਨਾ ਅੱਡਣ। ਸੋ ਇਸੇ ਚੀਜ਼ ਨੂੰ ਮੁੱਖ ਰੱਖ ਕੇ ਜਿਹੜਾ ਅਸੀਂ ਅੱਜ ਕਿਰਤ ਕਮਾਈ ਪ੍ਰੋਜੈਕਟ ਅਤੇ ਲਰਨ ਟੂ ਅਰਨ ਜਿਹਨੂੰ ਆਪਾਂ ਇੰਗਲਿਸ਼ ਕਹਿ ਦਿੰਦੇ ਹਾਂ, ਉਹ ਇਸੇ ਬੇਸ 'ਤੇ ਸ਼ੁਰੂ ਕੀਤਾ ਆ ਵੀ ਜਿਹੜੇ ਮੱਧਿਆ ਪ੍ਰਦੇਸ਼ ਦੇ ਵਿੱਚ ਸਾਡੇ ਬਣਜਾਰੇ ਸਿੱਖ ਨੇ ਜਾਂ ਸ਼ਿਗਲੀਗੜ ਸਿੱਖ ਨੇ, ਉਹ ਲੋੜਵੰਦ ਨੇ। ਪਰ ਅਸੀਂ ਕਈ ਸਾਲਾਂ ਤੋਂ ਦੇਖ ਰਹੇ ਹਾਂ ਵੀ ਉਹਨਾਂ ਦੀ ਚਰਚਾ ਪੇਪਰਾਂ ਦੇ ਵਿੱਚ, ਮੀਡੀਆ ਦੇ ਵਿੱਚ ਵਾਰ ਵਾਰ ਆਉਂਦੀ ਆ ਵੀ ਉਹ ਬੜੇ ਗਰੀਬ ਨੇ, ਬੜੇ ਲੋੜਵੰਦ ਨੇ। ਅਤੇ ਅਸੀਂ ਸਿੱਖ ਲਿਵ ਦੀ ਟੀਮ ਨੇ ਬੈਠ ਕੇ ਸੋਚਿਆ ਵੀ ਕਿੱਦਾਂ ਮਸਲਾ ਹੱਲ ਕੀਤਾ ਜਾਵੇ, ਅਤੇ ਮਸਲਾ ਇੱਕੋ ਤਰੀਕੇ ਨਾਲ ਹੱਲ ਹੋਣਾ ਜੇ ਉਹ ਕਿਰਤ ਕਰਨਗੇ, ਅਤੇ ਫਿਰ ਕਿਰਤ ਕਰਕੇ ਆਪਣੇ ਪਰਿਵਾਰ ਦੀ ਪਾਲਣਾ ਪੋਸ਼ਣਾ ਆਪ ਕਰਨਗੇ। ਅਤੇ ਉਹਨਾਂ ਨੂੰ ਉਹ ਤੋਂ ਪਹਿਲਾਂ ਆਪਾਂ ਉਹਨੂੰ ਇੱਕ ਸਕਿੱਲ ਦੇਣ ਦੀ ਲੋੜ ਆ ਜਿਹੜੀ ਜ਼ਿੰਦਗੀ ਭਰ ਉਹਨਾਂ ਦੇ ਕੰਮ ਆ ਸਕਦੀ ਆ, ਅਤੇ ਉਹ ਹੁਣ ਇਹ ਸਕਿੱਲ ਜਿਹੜੀ ਆ ਉੱਥੇ ਵੱਖ ਵੱਖ ਸਕਿੱਲਾਂ ਦੇਖ ਰਹੇ ਹਾਂ। ਅਤੇ ਜਿਹੜੀ ਹੁਣ ਦੀ ਸਕਿੱਲ ਆਪਾਂ ਦੇ ਰਹੇ ਹਾਂ ਉਹ ਬੀਬੀਆਂ ਨੂੰ ਇੱਕ ਸਿਖਲਾਈ ਕਢਾਈ ਡਿਜ਼ਾਈਨਿੰਗ ਦਾ ਜਿਹੜਾ ਕੋਰਸ ਆ, ਇਹ ਤੇ ਬਹੁਤ ਹੀ ਚੰਗੀ ਚੀਜ਼ ਆ ਕਿ ਬੀਬੀਆਂ ਕੁਛ ਸਿੱਖ ਸਕਣਗੀਆਂ। ਤੇ ਉਹ ਜਦੋਂ ਸਿੱਖ ਕੇ, ਤੁਹਾਨੂੰ ਪਤਾ ਬੀਬੀਆਂ ਦੇ ਜਦੋਂ ਵਿੱਚ ਮਨ ਚ ਆ ਜਾਵੇ ਕਿ ਅਸੀਂ ਕੁਛ ਕਰਨਾ ਆ, ਕਰਕੇ ਹਟਦੀਆਂ, ਕਰਕੇ ਹਟਦੀਆਂ। ਸੋ ਸਿੱਖ ਕੇ ਆਪਣੇ ਪਰਿਵਾਰ ਵਾਸਤੇ ਉਹਨਾਂ ਨੂੰ ਵੀ ਚਾਹ ਹੋਣਾ ਤੇ ਉਹਨੀ ਆਪਣਾ ਕੰਮ ਕਾਜ ਸ਼ੁਰੂ ਕਰਨਗੀਆਂ। ਬਿਲਕੁਲ, ਦੇਖੋ ਇੱਕ ਇੱਕ ਗੱਲ ਆਪਾਂ ਨੂੰ ਉੱਥੇ ਦੀ ਦਿੱਕ ਆਪਾਂ ਨੂੰ ਦੇਖਣੀ ਪੈਂਦੀ ਆ, ਭਾਰਤ ਦੇ ਵਿੱਚ ਜਨਾਨੀਆਂ ਨੂੰ ਇੰਨੀ ਆਜ਼ਾਦੀ ਨਹੀਂ ਹੈ। ਹਾਂਜੀ, ਖਾਸ ਕਰਕੇ ਸਾਊਥ ਇੰਡੀਆ ਦੇ ਵਿੱਚ ਤਾਂ ਬਹੁਤ ਕੰਟਰੋਲਡ ਇਹ ਇਨਵਾਇਰਮੈਂਟ ਹੈਗਾ ਵੀ ਜਨਾਨੀ ਨੂੰ, ਬੱਚੀ ਨੂੰ ਬਾਹਰ ਨਹੀਂ ਜਾਣ ਦਿੱਤਾ ਜਾਂਦਾ, ਅਤੇ ਈਵਨ ਚੰਗੇ ਕੰਮ ਲਈ ਨਹੀਂ ਜਾਣ ਦਿੱਤਾ, ਕਿਉਂਕਿ ਉਹਨਾਂ ਨੂੰ ਉਹ ਕੰਟਰੋਲਿੰਗ ਇਨਵਾਇਰਮੈਂਟ ਦੇ ਵਿੱਚ ਹੋਣ ਕਰਕੇ ਉਹ ਨਾ ਪ੍ਰੋਗਰੈਸ ਕਰ ਸਕਦੀਆਂ ਨੇ, ਨਾ ਉਸ ਲੈਵਲ ਦੀ ਉਹਨਾਂ ਦੀ ਡਿਵੈਲਪਮੈਂਟ ਹੁੰਦੀ ਹੈ। ਕਈ ਬੱਚੀਆਂ ਬੜੀਆਂ ਹੁਸ਼ਿਆਰ ਨੇ, ਉਹਨਾਂ ਕੋਲ ਬੜਾ ਹੁਨਰ ਆ, ਪਰ ਉਹ ਹੁਨਰ ਕਿੱਥੇ ਲੈ ਕੇ ਜਾ ਕੇ ਪ੍ਰਾਪਤ ਕਰਨ, ਜਾਂ ਉਹਨੂੰ ਕਿਹੜੀ ਸ਼ੇਪ ਐਂਡ ਫੋਰਮ ਦੇਣ ਜਿਹੜਾ ਉਹਨਾਂ ਨੂੰ ਅੱਗੇ ਵਧਾਵੇ ਤਾਂ ਉਹਨਾਂ ਦੇ ਘਰੇਲੂ ਹਾਲਾਤ ਵੀ ਬਦਲ ਸਕਣ। ਸੋ ਸਾਡੇ ਕੋਲ ਇੱਕ ਚੀਜ਼ ਸੀਗੀ, ਅਸੀਂ ਉਹਨਾਂ ਨੂੰ ਬੜੇ ਵਿਸ਼ਵਾਸ ਨਾਲ ਦਿੱਤੀ ਆ ਵੀ ਅਸੀਂ ਇੱਕ ਟ੍ਰੇਨਿੰਗ ਸੈਂਟਰ ਖੋਲਾਂਗੇ ਜਿੱਥੇ ਫੀਮੇਲਸ ਟੀਚਰ ਹੋਣਗੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਸੁਪਰਵਾਈਜ਼ ਕਰਾਂਗੇ ਉਹਨਾਂ ਨੂੰ ਵੀ ਤੁਹਾਡੀਆਂ ਬੱਚੀਆਂ ਬਾਕੀ ਬੱਚਿਆਂ ਦੇ ਨਾਲ ਉਹ ਬੜੇ ਆਰਾਮ ਦੇ ਨਾਲ ਸਿਖਲਾਈ ਸਿੱਖ ਸਕਦੀਆਂ ਨੇ ਤੇ ਅੱਗੇ ਵੱਧ ਸਕਦੀਆਂ ਨੇ। ਹਾਂਜੀ, ਪਰ ਭਾਈ ਸਾਹਿਬ ਜੀ, ਕਿੰਨੇ ਸੈਂਟਰ ਉੱਥੇ ਖੋਲੇ ਗਏ ਐਟ ਦ ਮੂਮੈਂਟ? ਹਾਂਜੀ, ਹਾਲ ਦੀ ਘੜੀ ਜਿਹੜੇ ਮੱਧਿਆ ਪ੍ਰਦੇਸ਼ ਦੇ ਵਿੱਚ ਸਾਡੇ ਸੈਂਟਰ ਖੁੱਲ੍ਹੇ ਨੇ 6। ਅੱਛਾ, ਉਹ ਵੱਖ ਵੱਖ ਨੇ, ਦੂਰ ਦੂਰ ਨੇ ਇੱਕ ਦੋ ਤੋਂ, ਕਿਉਂਕਿ ਮੱਧਿਆ ਪ੍ਰਦੇਸ਼ ਹੈ ਬਹੁਤ ਵੱਡਾ ਏਰੀਆ ਆ, ਪੰਜਾਬ ਦੇ 5-7 ਜਾਣੀ ਕਿ ਪੰਜਾਬ ਬਣ ਸਕਦੇ ਨੇ, ਏਡਾ ਵੱਡਾ ਏਰੀਆ ਆ। ਅਤੇ ਉਹ ਨੇੜੇ ਨੇੜੇ ਨਹੀਂ ਹੈਗੇ, ਲੇਕਿਨ ਦੂਰ ਦੂਰ ਨੇ ਉਹ ਏਰੀਏ ਦੇ ਹਿਸਾਬ ਨਾਲ ਜਿੱਥੇ ਸਾਡੀ ਸਿੱਖ ਵਸੋਂ ਆ, ਵਣਜਾਰੇ ਸਿੱਖਾਂ ਦੀ ਜਾਂ ਸ਼ਿਗਲੀਗੜ ਸਿੱਖਾਂ ਦੀ, ਉਹਨਾਂ ਨੂੰ ਦੇਖ ਕੇ ਉਹਨਾਂ ਦੀ ਜਿਹੜੀ ਪਾਪੂਲੇਸ਼ਨ ਆ ਉੱਥੇ ਜਿਹੜੀ ਗਿਣਤੀ ਆ ਉਹਨਾਂ ਦੀ, ਉਹਦੇ ਮੁਤਾਬਕ ਇੱਥੇ 6 ਸੈਂਟਰ ਖੋਲ੍ਹੇ ਗਏ ਨੇ। ਅੱਛਾ ਜੀ, ਅਤੇ ਉਹ ਸੈਂਟਰ ਦੇ ਵਿੱਚ ਕਿੰਨੀਆਂ ਬੀਬੀਆਂ ਨੂੰ ਆਪਾਂ ਜਿੱਦਾਂ ਸ਼ੁਰੂ ਕੀਤਾ ਆ ਉਹਨਾਂ ਵਾਸਤੇ? ਜਿਹੜੀ ਸਾਡੀ ਲਿਸਟ ਹੈਗੀ ਆ ਉਹ ਅਸੀਂ 200 ਦੀ ਬਣਾਈ ਆ। ਅੱਛਾ ਜੀ, ਜਿਨ੍ਹਾਂ ਦੇ ਸਾਡੇ ਕੋਲ ਨੇਮ ਆ, ਉਹਨਾਂ ਦੀ ਏਜ ਆ, ਉਹਨਾਂ ਦੇ ਐਡਰੈਸ ਨੇ, ਉਹਨਾਂ ਦੇ ਟੈਲੀਫੋਨ ਨੰਬਰ ਨੇ, ਸਾਰਾ ਉਹਨੂੰ ਇੱਕ ਅਸੀਂ ਰੈਕੋਰਡ ਉਹਨਾਂ ਦਾ ਬਣਾਇਆ ਹੈਗਾ, ਉਹ ਫਾਈਲ ਵੀ ਬਣਾ ਕੇ ਸੰਗਤਾਂ ਮੋਹਰੇ ਵੀ ਰੱਖਾਂਗੇ ਜਿਨ੍ਹਾਂ ਨੂੰ ਅਸੀਂ ਦੇਵਾਂਗੇ। ਸਾਡਾ ਹਮੇਸ਼ਾ ਕੋਸ਼ਿਸ਼ ਇਹ ਰਹੀ ਆ, ਭਾਵਾਂ ਜੰਮੂ ਕਸ਼ਮੀਰ 'ਚ ਕੰਮ ਕੀਤਾ, ਭਾਵਾਂ ਨੇਪਾਲ 'ਚ ਕੀਤਾ ਸੀ ਕੰਮ, ਅਸੀਂ ਇੱਕ ਰਿਪੋਰਟ ਤਿਆਰ ਕਰਦੇ ਹਾਂ ਜਿਹਦੇ ਵਿੱਚ ਪੂਰੀ ਪਾਰਦਰਸ਼ੀ ਹੁੰਦੀ ਆ, ਟ੍ਰਾਂਸਪੈਰੈਂਸੀ ਹੁੰਦੀ ਆ ਵੀ ਸਾਡਾ ਪੈਸਾ ਕਿੱਥੇ ਲੱਗ ਰਿਹਾ ਆ, ਉਹ ਕਿਹੜੇ ਕਿਹੜੇ ਐਡਰੈਸ ਆ, ਕਿਹੜੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਸੇਵਾ ਜਿਹੜੀ ਆ ਦਸਵੰਧ ਦੀ ਮੁਹੱਈਆ ਕਰਾ ਰਹੇ ਹਾਂ। ਸੋ ਇਹ ਬਹੁਤ ਜ਼ਰੂਰੀ ਆ ਵੀ ਜਿਨ੍ਹਾਂ ਜਿਹੜੇ ਸੈਂਟਰ ਨੇ ਉਹ ਕਿਹੜੇ ਨੇ, ਕਿਹੜੇ ਏਰੀਏ ਦੇ ਵਿੱਚ ਨੇ, ਉਹ ਆਈਡੈਂਟੀਫਾਈ ਜਿਹੜੇ ਉਹ ਲੋਕਾਂ ਨੂੰ ਵੀ ਪਤਾ ਹੋਣੇ ਚਾਹੀਦੇ ਆ।
ਤੇ ਉਹਨਾਂ ਸੈਂਟਰਾਂ ਵਿੱਚ ਜਿਹੜੀ ਗਿਣਤੀ ਆ ਭਾਵੇਂ ਅਸੀਂ 200 ਦੱਸੀ ਆ ਉਹ 200 ਦੀ ਗਿਣਤੀ ਕਿਸ ਤਰ੍ਹਾਂ ਇੱਕ ਤਾਂ ਉਦਾਂ ਕਹਿ ਦੇਣਾ ਮੈਂ ਕਹਿ ਦਮਾ ਜੀ ਅਸੀਂ 500 ਨੂੰ ਕਰ ਰਹੇ ਹਾਂ 2000 ਨੂੰ ਕਰ ਰਹੇ ਹਾਂ ਪਰ ਉਹ ਔਨ ਰੈਕੋਰਡ ਹੋਣੀ ਚਾਹੀਦੀ ਆ ਜਿਹੜੀ ਕੋਈ ਵੀ ਜਾ ਕੇ ਕੋਈ ਜਥੇਬੰਦੀ ਕੋਈ ਆਰਗੇਨਾਈਜੇਸ਼ਨ ਕੋਈ ਟੀਮ ਕੋਈ ਇੰਡੀਵਿਜੂਅਲ ਵੀ ਉਹ ਚੈੱਕ ਕਰ ਸਕਦਾ ਆ ਵੀ ਹਾਂ ਵਾਕਈ 200 ਆ ਅਸੀਂ 2000 ਵੀ ਕਹਿ ਸਕਦੇ ਹਾਂ ਪਰ ਕਿਉਂਕਿ ਇਹ ਝੂਠ ਹੋਏਗਾ ਜੇ ਅਸੀਂ ਗਲਤ ਦੱਸਾਂਗੇ ਅਸੀਂ ਉਨੀ ਗੱਲ ਕਰੀਏ ਜਿੰਨੀ ਅਸੀਂ ਕਰ ਰਹੇ ਹਾਂ ਅਤੇ ਉਹਦੀ ਸਾਡੇ ਕੋਲ ਉਹਦੇ ਕੋਲ ਪਰੂਫ ਹੋਣਾ ਚਾਹੀਦਾ ਸਾਡੇ ਕੋਲ ਸੰਗਤ ਨੂੰ ਦੱਸਣ ਲਈ ਬੀਬੀਆਂ ਦੇ ਸਾਰੇ ਡੀਟੇਲਸ ਲੈਣੇ ਐਡਰੈਸ ਹਾਂਜੀ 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 ਉਹਨਾਂ ਦਾ ਸਾਰਾ ਡੀਟੇਲ ਲਿਆ ਜਾਂਦਾ ਉਹਨਾਂ ਨੂੰ ਉਹਨਾਂ ਦੀਆਂ ਫੋਟੋਆਂ ਵੀ ਲਈਆਂ ਜਾਂਦੀਆਂ ਹੈਗੀਆਂ ਇੱਥੇ ਤੱਕ ਅਸੀਂ ਵੀਡੀਓ ਵੀ ਲੈਂਦੇ ਹਾਂ ਤਾਂ ਕਿ ਕੋਈ ਵੀ ਸਾਨੂੰ ਪੁੱਛੇ ਵੀ ਦਿਖਾਓ ਅਸੀਂ ਦਿਖਾ ਸਕਦੇ ਹਾਂ ਸੋ ਉਹਨਾਂ ਲਈ ਵੱਖਰੇ ਟੀਚਰਸ ਵੀ ਰੱਖੇ ਗਏ ਆ ਜਿਹੜੇ ਉਹਨਾਂ ਨੂੰ ਸਿਖਾਉਂਦੇ ਆ ਹਾਂਜੀ ਵੱਖਰੇ ਵੱਖਰੇ ਸੈਂਟਰਾਂ ਦੇ ਵਿੱਚ ਕਿਉਂਕਿ ਦੂਰ ਦੂਰ ਨੇ ਤੇ ਉਹ ਇੱਕ ਟੀਚਰ ਜਿਹੜਾ ਆ ਉਹ ਮੇਕਅਪ ਨਹੀਂ ਕਰ ਸਕਦਾ 6 ਸੈਂਟਰ ਨੂੰ ਰਨ ਨਹੀਂ ਕਰ ਸਕਦਾ ਸੋ ਸਾਨੂੰ ਵੱਖਰੇ ਸੈਂਟਰ ਲਈ ਵੱਖਰੇ ਵੱਖਰੇ ਟੀਚਰ ਜਿਹੜੇ ਆ ਡਿਪਲੋਏ ਕਰਨੇ ਪੈਂਦੇ ਨੇ ਤੇ ਉਹਨਾਂ ਉਹ ਵੀ ਜਿਹੜੇ ਆ ਸਕਿਲਡ ਜਿਨ੍ਹਾਂ ਨੂੰ ਆਪ ਕੁਛ ਆਉਂਦਾ ਆ ਉਹ ਤਾਂ ਹੀ ਦੂਰ ਨੂੰ ਸਿਖਾ ਸਕਣਗੇ ਤੇ ਉਹਨਾਂ ਦੀਆਂ ਡੇਲੀ ਕਿਉਂਕਿ ਬੱਚੀਆਂ ਕੁਛ ਸਕੂਲ ਜਾਂਦੀਆਂ ਨੇ ਜਾਂ ਕਾਲਜ ਜਾਂਦੀਆਂ ਨੇ ਉਹਨਾਂ ਨੇ ਆਪਣੇ ਟਾਈਮ ਕੱਢ ਕੇ ਆਉਣਾ ਹੁੰਦਾ ਸੈਂਟਰ ਦੇ ਵਿੱਚ ਇੱਕ ਜਾਂ ਦੋ ਵਾਰੀ ਉਹ ਰੋਜ਼ਾਨਾ ਜਿਹੜਾ ਉਹਦੀ ਕਲਾਸ ਲੱਗਦੀ ਆ 2-4 ਘੰਟੇ ਤੇ ਰੋਜ਼ ਸਿੱਖਦੀਆਂ ਨੇ ਤੇ ਉਹ ਜ਼ਰੂਰੀ ਆ ਵੀ ਟੀਚਰਾਂ ਨੂੰ ਆਈਡੈਂਟੀਫਾਈ ਕਰਕੇ ਉਹ ਫੀਮੇਲਸ ਕਿਉਂਕਿ ਬੱਚੀਆਂ ਦਾ ਮਸਲਾ ਆ ਅਸੀਂ ਉੱਥੇ ਮੇਲ ਨਹੀਂ ਰੱਖ ਰਹੇ ਫੀਮੇਲ ਹੀ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਹੀ ਉਹ ਵੀ ਕੰਫਰਟੇਬਲ ਹੋ ਕੇ ਸਿੱਖ ਸਕਦੀਆਂ ਹਾਂਜੀ ਹਾਂਜੀ ਹੋ ਸਕਦੀਆਂ ਪਰ ਭਾਈ ਸਾਹਿਬ ਜੀ ਇੱਕ ਕੁਐਸਚਨ ਮੇਰੇ ਕੋਲ ਟਾਈਮ ਵੀ ਆਪਣੇ ਬ੍ਰੇਕ ਵੱਲ ਹੁਣ ਜਾ ਰਿਹਾ ਮੈਂ ਇੱਕ ਕੁਐਸਚਨ ਪੁੱਛਾਂਗੀ ਕਿਉਂਕਿ ਕਈ ਬੀਬੀਆਂ ਨੇ ਥੋੜਾ ਬਹੁਤ ਪਹਿਲਾਂ ਵੀ ਸਿੱਖਿਆ ਹੁੰਦਾ ਆ ਸਲਾਈ ਦੇ ਵਿੱਚ ਜਿਹੜਾ ਆਪਾਂ ਕੋਰਸ ਸ਼ੁਰੂ ਕਰਨਾ ਹੈ ਸ਼ੁਰੂ ਦੇ ਵਿੱਚ ਸਟਾਰਟਿੰਗ ਤੋਂ ਸਾਰਿਆਂ ਨੂੰ ਸ਼ੁਰੂ ਕੀਤਾ ਜਾਵੇਗਾ ਜਾਂ ਵੱਖ ਵੱਖ ਲੈਵਲ ਆ ਇਸ ਦੇ ਕੋਰਸ ਦੇ ਨਹੀਂ ਨਹੀਂ ਇੱਕ ਦੇਖੋ ਕਲਾਸ ਜਿਹੜੀ ਹੋਣੀ ਇੱਕੋ ਹੀ ਹੋਣੀ ਹੈ ਹਾਂਜੀ ਠੀਕ ਹੈ ਕਈਆਂ ਨੂੰ ਜ਼ਰੂਰ ਸੀਣਾ ਮਾਰਨੀਆਂ ਆਉਂਦੀਆਂ ਹੋਣਗੀਆਂ ਸੂਈ ਧਾਗਾ ਵਰਤਣਾ ਆਉਂਦਾ ਹੋਵੇਗਾ ਜ਼ਰੂਰ ਚੰਗੀ ਗੱਲ ਹੈ ਉਹ ਦੂਜਿਆਂ ਨੂੰ ਵੀ ਸਿਖਾ ਸਕਦੀ ਬੜੇ ਰਾਨ ਪਰ ਕੋਰਸ ਕਿਉਂਕਿ ਪੈਰਲਲ ਚੱਲਣੇ ਨੇ ਸਾਰਿਆਂ ਲਈ ਕੋ ਥਾਂ ਕੋ ਜਗ੍ਹਾ 'ਤੇ ਚੱਲਣੇ ਨੇ ਤਾਂ ਉਹਨਾਂ ਦੀਆਂ ਕਲਾਸਾਂ ਵੀ ਖੋਣੀਆਂ ਅਤੇ ਇਸ ਕਰਕੇ ਜਿਹੜੀ ਕਲਾਸਿਸ ਹੈਗੀਆਂ ਉਹ ਇੱਕੋ ਰੂਪ ਦੇ ਵਿੱਚ ਉਹਨਾਂ ਨੂੰ ਸਿਖਾਇਆ ਜਾਊਗਾ 4 ਮਹੀਨੇ ਦਾ ਕੋਰਸ ਆ ਤਾਂ ਸਾਡੀ ਕੋਸ਼ਿਸ਼ ਆ 4-5 ਵੀ ਲਾ ਸਕਦੇ ਆ ਪਰ 5-6 ਨਹੀਂ ਸੀ ਕਰਨੇ ਹਾਂਜੀ ਭਾਈ ਸਾਹਿਬ ਜੀ ਹੁਣ ਆਪਣਾ ਬ੍ਰੇਕ ਦਾ ਟਾਈਮ ਵੀ ਹੁੰਦਾ ਜਾ ਰਿਹਾ ਤੇ ਗੱਲ ਟਾਈਮ ਤੇ ਪਤਾ ਵੀ ਨਹੀਂ ਲੱਗਦਾ ਕਿੱਥੇ ਜਾ ਰਿਹਾ ਸੋ ਸੰਗਤ ਜੀ ਜਿੱਦਾਂ ਤੁਹਾਨੂੰ ਭਾਈ ਸਾਹਿਬ ਜੀ ਨੇ ਜਾਣਕਾਰੀ ਦਿੱਤੀ ਹੈ ਇਹ ਸਭ ਕੁਛ ਆਪ ਜੀ ਦੀ ਸਹਾਇਤਾ ਆਪ ਜੀ ਦੀ ਹੈਲਪ ਦੇ ਨਾਲ ਸਭ ਕੁਛ ਪੂਰਾ ਹੋ ਸਕਦਾ ਸੋ ਆਪਾਂ ਗੱਲਬਾਤ ਜਾਰੀ ਰੱਖਾਂਗੇ ਪਰ ਆਪਾਂ ਤੁਹਾਨੂੰ ਬ੍ਰੇਕ ਤੋਂ ਬਾਅਦ ਮਿਲਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਲਕਮ ਬੈਕ ਔਨ ਅਕਾਲ ਚੈਨਲ 843 ਸੰਗਤ ਜੀ ਆਪਾਂ ਗੱਲਬਾਤ ਕਰ ਰਹੇ ਸੀ ਜੋ ਕਿ ਸਿੱਖ ਰਿਲੀਫ ਵੱਲੋਂ ਪਿਛਲੇ ਹਫ਼ਤੇ ਲਾਂਚ ਕੀਤਾ ਗਿਆ ਕਿਰਤ ਕਮਾਈ ਪ੍ਰੋਜੈਕਟ ਸੋ ਉਸ ਬਾਰੇ ਆਪਾਂ ਗੱਲਬਾਤ ਜਾਰੀ ਰੱਖਦੇ ਹਾਂ ਅਤੇ ਭਾਈ ਸਾਹਿਬ ਜੀ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਸੋ ਭਾਈ ਸਾਹਿਬ ਜੀ ਇਹ ਜਿੱਦਾਂ ਆਪਾਂ 5 ਬੀਬੀਆਂ ਤੁਸੀਂ ਆਪਾਂ ਗੱਲ ਕਰਦੇ ਪਏ ਸੀ ਕਿ 5 ਬੀਬੀਆਂ ਨੂੰ ਆਪਾਂ ਉਹਨਾਂ ਦਾ ਸਭ ਕੁਛ ਰੈਡੀ ਕਰਕੇ ਰੱਖਿਆ ਹੋਇਆ ਜਦੋਂ ਵੀ ਉਹਨਾਂ ਦੀ ਸਿਖਲਾਈ ਪੂਰੀ ਹੋ ਜਾਏਗੀ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਜਾਣਗੀਆਂ ਉਸ ਬਾਰੇ ਵੀ ਸੰਗਤ ਜੀ ਨੂੰ ਦੱਸੋ ਹਾਂਜੀ ਅਸੀਂ ਸੰਗਤ ਜੀ 5 ਬੀਬੀਆਂ ਦੇ ਜਿਹੜੇ ਹੈਗੇ ਆ ਅਸੀਂ ਕੋਸ਼ਿਸ਼ ਕਰਕੇ 5 ਬੀਬੀਆਂ ਦੇ ਜਿਹੜੇ ਆ ਉਹਨਾਂ ਦੇ ਮਸ਼ੀਨਾਂ ਦੇ ਪ੍ਰਬੰਧ ਕਰ ਦਿੱਤੇ ਆ ਅਤੇ ਜਿਹਦੇ ਵਿੱਚ 9 ਬੀਬੀਆਂ ਜਿਹੜੀਆਂ ਬੱਚੀਆਂ ਹੈਗੀਆਂ ਉਹਨਾਂ ਦੀਆਂ ਤੁਸੀਂ ਫੋਟੋਆਂ ਦੇਖ ਰਹੇ ਹਾਂ ਇਹ 5 ਬੀਬੀਆਂ ਨੂੰ ਅਸੀਂ ਜਿਹੜੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਇਹਨਾਂ ਦੇ ਨਾਂ ਨੋਟ ਕਰਕੇ ਅਤੇ ਇਹਨਾਂ ਨੂੰ ਜਦੋਂ ਟ੍ਰੇਨਿੰਗ ਹੋ ਗਈ ਇਹ 5 ਮਸ਼ੀਨਾਂ ਇਹਨਾਂ ਨੂੰ ਦੇ ਦਿੱਤੀਆਂ ਜਾਣਗੀਆਂ ਅਤੇ ਅੱਜ ਅਸੀਂ ਤੁਹਾਡੇ ਮੂਹਰੇ ਬੇਨਤੀ ਕਰਨੀ ਆ ਵੀ ਜਿਹੜੀਆਂ ਅਗਲੀਆਂ 5 ਇਸ ਸ਼ੋਅ ਦੇ ਵਿੱਚ ਜਿਹੜੇ ਅਸੀਂ ਤੁਹਾਨੂੰ ਅਪੀਲ ਕਰਨ ਜਾ ਰਹੇ ਹਾਂ ਉਹ 5 ਬੀਬੀਆਂ ਦੀ ਹੋ ਰਿਹਾ ਬੱਚੀਆਂ ਦੀ ਅਤੇ ਜੇਕਰ ਤੁਸੀਂ ਸਹਾਇਤਾ ਕਰੋ ਤਾਂ ਇਹ 5 ਚੋਂ ਤੁਸੀਂ ਕਿਸੇ ਨੂੰ ਵੀ ਸਪੋਂਸਰ ਕਰ ਸਕਦੇ ਹੋ ਅਤੇ ਅੱਜ ਆਪਾਂ ਸੰਗਤ ਨੂੰ ਇਹੀ ਕਹਿਣਾ ਹੈਗਾ ਵੀ ਇਹ 5 ਬੀਬੀਆਂ ਜਿਹੜੀਆਂ ਆਪਣੇ ਆਪਣੇ ਅਗਲੇ ਹਫ਼ਤੇ ਦਿਖਾਲਾਂਗੇ ਸੰਗਤ ਜੀ ਤੁਸੀਂ ਉਹਨਾਂ ਵਿੱਚੋਂ ਕਿਸੇ ਨੂੰ ਵੀ ਸਪੋਂਸਰ ਕਰ ਸਕਦੇ ਹੋ ਅਤੇ ਅਸੀਂ ਤੁਹਾਨੂੰ ਉਹਨਾਂ ਦਾ ਵੇਰਵਾ ਜਿਹੜਾ ਹੈਗਾ ਜਿਹੜਾ ਅਗਲੇ ਹਫ਼ਤੇ ਪ੍ਰੋਗਰਾਮ ਆਏਗਾ ਅਸੀਂ ਜ਼ਰੂਰ ਦੇਵਾਂਗੇ ਅਤੇ ਉਮੀਦ ਆ ਵੀ ਤੁਸੀਂ ਆਪਣੀਆਂ ਧੀਆਂ ਸਮਝ ਕੇ ਆਪਣੀਆਂ ਭੈਣਾਂ ਸਮਝ ਕੇ ਆਪਣੀਆਂ ਮਾਤਾਵਾਂ ਸਮਝ ਕੇ ਜਿਸ ਦੇ ਹਿਸਾਬ ਨਾਲ ਵੀ ਤੁਸੀਂ ਆਪਣਾ ਕਰ ਸਕਦੇ ਹੋ ਅਤੇ ਇਹਨਾਂ ਨੂੰ ਆਪਣਾ ਫੈਮਿਲੀ ਮੈਂਬਰ ਸਮਝ ਕੇ ਸਪੋਰਟ ਕਰਕੇ ਅਤੇ ਇਹਨਾਂ ਨੂੰ ਰੋਜ਼ਗਾਰ ਦਾ ਜਿਹੜਾ ਇੱਕ ਮੌਕਾ ਦਿਓਗੇ ਤਾਂ ਜੋ ਆਪਣੀ ਕੌਮ ਜਿਹੜੀ ਆ ਆਪਣੇ ਪੈਰਾਂ 'ਤੇ ਖੜ੍ਹੇ ਆਪਣੀ ਇਕਨੋਮਿਕਲੀ ਜਿਹੜੀ ਕੌਮ ਆ ਉਹ ਸਟਰੋਂਗ ਹੋਵੇ ਆਪਾਂ ਇੱਕ ਸੋਚ ਬਦਲਣੀ ਆ ਆਪਾਂ ਇੱਕ ਨਾ ਦਾਨ ਦੀ ਅਤੇ
ਜਿਹੜੀ ਡੋਨੇਸ਼ਨ ਦੀ ਆ ਸੋਚ ਬਦਲੀਏ ਬਦਲੀਏ ਤੇ ਜਿਹੜੀ ਦਾਨ ਲੈਣ ਦੀ ਪ੍ਰਥਾ ਹੈ ਉਹ ਵੀ ਬਦਲੀਏ ਮੇਰਾ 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 ਮਨ ਇਹ ਕਹਿੰਦਾ ਆ ਜੇ ਅਸੀਂ ਇਹ ਸਮਝ ਆਵਾਂਗੇ ਨਾ ਵੀ ਸਿੱਖ ਕੌਮ ਜਿਹੜੀ ਆ ਤਰੱਕੀ ਕਰ ਸਕਦੀ ਆ ਜੇਕਰ ਉਹ ਆਪਣਾ ਕਿਰਤ ਕਮਾਈ ਕਰੇ ਅਸੀਂ ਇੱਥੇ ਪ੍ਰਦੇਸ਼ਾਂ ਦੇ ਵਿੱਚ ਆਣ ਕੇ ਅਮੈਰੀਕਾ ਕੈਨੇਡਾ ਯੂਰਪ ਯੂਕੇ ਦੇ ਵਿੱਚ ਇੰਗਲੈਂਡ ਦੇ ਵਿੱਚ ਕਿਰਤ ਕਰਦੇ ਹਾਂ ਅਸੀਂ ਇਕਨੋਮਿਕਲੀ ਸਟਰੋਂਗ ਹਾਂ ਅਸੀਂ ਪਿੱਛੇ ਵੀ ਆਪਣੇ ਪਰਿਵਾਰ ਨੂੰ ਸਟਰੋਂਗ ਕਰਦੇ ਹਾਂ ਅਸੀਂ ਬੱਚਿਆਂ ਨੂੰ ਵੀ ਪੜ੍ਹਾਉਂਦੇ ਹਾਂ ਘਰ ਵੀ ਸੋਹਣਾ ਬਣਾਉਂਦੇ ਹਾਂ ਹਰ ਚੀਜ਼ ਮੁਹੱਈਆ ਕਰਾਉਂਦੇ ਹਾਂ ਕਿਉਂ ਸਾਡੇ ਕੋਲ ਜੋਬ ਆ ਜੇਕਰ ਸਾਡੇ ਪੰਜਾਬ ਦੇ ਵਿੱਚ ਅਤੇ ਪੰਜਾਬ ਤੋਂ ਬਾਹਰ ਵੱਸਦੇ ਸਿੱਖਾਂ ਕੋਲ ਵੀ ਇਹ ਹੁਨਰ ਹੋਏਗਾ ਓਪਰਚੁਨਿਟੀ ਹੋਏਗੀ ਅਤੇ ਕਿਉਂ ਨਹੀਂ ਉਹ ਵੀ ਆਪਣੀਆਂ ਲੋੜਾਂ ਜਿਹੜੀਆਂ ਹੈਗੀਆਂ ਪੂਰੀਆਂ ਕਰ ਸਕਦੇ ਸੋ ਜਿਹੜੀ ਮੂਲ ਆ ਜਿਹੜੇ ਸਤਿਗੁਰ ਨੇ ਸਾਨੂੰ ਬੜਾ ਹੀ ਕਹਿੰਦੇ ਸੁਨਹਿਰੀ ਸਿਧਾਂਤ ਦਿੱਤੇ ਆ ਕਿਰਤ ਕਰਨੀ ਵੰਡ ਛਕਣਾ ਅਤੇ ਨਾਮ ਜਪਣਾ ਸੋ ਨੰਬਰ ਵਨ 'ਤੇ ਕਿਰਤ ਕਰਨੀ ਆਉਂਦਾ ਸਰ ਸੰਗਤ ਜੀ ਜੇ ਅਸੀਂ ਕਿਰਤ 'ਤੇ ਲਾ ਦਈਏ ਅਸੀਂ ਇਹ ਪਰਿਵਾਰਾਂ ਨੂੰ ਔਰ ਇਹਨਾਂ ਸਿੱਖਾਂ ਨੂੰ ਬਹੁਤ ਸਟਰੋਂਗ ਕਰ ਸਕਦੇ ਹਾਂ ਕੋਈ ਰੀਜ਼ਨ ਨਹੀਂ ਆ ਵੀ ਸਾਡੀ ਕੌਮ ਕਿਸੇ ਮੂਹਰੇ ਹੱਥ ਅੱਡੇ ਕੋਈ ਰੀਜ਼ਨ ਆ ਸਾਨੂੰ ਵੱਖ ਵੱਖ ਕਦੀ ਮੈਡੀਕਲ ਦਾ ਕਦੀ ਐਜੂਕੇਸ਼ਨ ਦਾ ਕਦੀ ਕਿਸੇ ਦਾ ਜਿਹੜਾ ਦਾਨ ਮੰਗਣਾ ਪਵੇ ਕਿਉਂਕਿ ਜਦੋਂ ਇੱਕ ਪਰਿਵਾਰ 'ਚ ਕਿਰਤ ਆ ਗਈ ਸਾਰਾ ਕੁਛ ਆ ਗਿਆ ਸਾਰਾ ਪਰਿਵਾਰ ਦਾ ਕੰਮ ਚਲਾ ਸਕਦੇ ਹਾਂ ਦੂਸਰਿਆਂ ਦੀ ਵੀ ਅੱਗੇ ਹੈਲਪ ਕਰ ਸਕਦੇ ਆ ਹਾਂਜੀ ਬਿਲਕੁਲ ਸੰਗਤ ਜੀ ਇੱਕ ਪਰਿਵਾਰ ਲਈ ਇੱਕ ਬੀਬੀ ਜੀ ਇੱਕ ਬੱਚੀ ਲਈ ਇੱਕ ਭੈਣ ਲਈ ਤੁਸੀਂ 100 ਪੌਂਡ ਦੇ ਕੇ ਉਹਨੂੰ ਪੂਰਾ ਕਿੱਟ ਲੈ ਕੇ ਦੇ ਸਕਦੇ ਹਾਂ ਮਸ਼ੀਨ ਅਤੇ ਉਹਦੇ ਨਾਲ ਜੋ ਵੀ ਐਕਸੈਸਰੀਜ਼ ਹੈਗੀਆਂ ਉਹਨੂੰ ਤੁਸੀਂ ਇੱਕ ਰੋਜ਼ਗਾਰ ਦਾ ਜਿਹੜਾ ਮੌਕਾ ਦੇ ਸਕਦੇ ਹਾਂ ਉਹ ਆਪਣੇ ਪੈਰਾਂ 'ਤੇ ਖੜੀ ਹੋ ਸਕਦੀ ਆ ਸੋ ਇਹ ਤੋਂ ਵਧੀਆ ਮੇਰੇ ਖਿਆਲ ਕੋਈ ਪੁੰਨ ਨਹੀਂ ਹੋ ਸਕਦਾ ਸੰਗੀਤ ਜੀ ਜਿੱਦਾਂ ਭਾਈ ਸਾਹਿਬ ਜੀ ਨੇ ਹੁਣ ਦੱਸਿਆ ਕਿ 100 ਪੌਂਡ ਦੇ ਨਾਲ ਤੁਸੀਂ ਇੱਕ ਪਰਿਵਾਰ ਦਾ ਰੋਜ਼ੀ ਰੋਟੀ ਉਹਦਾ ਰੋਜ਼ਗਾਰ ਸ਼ੁਰੂ ਕਰਾ ਸਕਦੇ ਹੋ ਸੋ ਸੰਗੀਤ ਜੀ ਜਿੱਦਾਂ ਹੁਣ ਆਪਾਂ ਤਾਂ ਇੱਥੇ ਕੰਮ ਕਰਦੇ ਹਾਂ ਸੋ ਜੇ ਤੁਸੀਂ 100 ਪੌਂਡ ਕੱਢ ਕੇ ਹੁਣ ਆਪਾਂ ਕਿਤੇ ਭਾਈ ਸਾਹਿਬ ਜੀ ਜਾਈਏ ਤਾਂ ਆਪਾਂ ਕਿੰਨਾ ਖਰਚਾ ਕਰ ਆਈਦਾ ਆ ਹੈ ਨਾ ਸੋ 100 ਪੌਂਡ ਦੇ ਨਾਲ ਇੱਕ ਫੈਮਿਲੀ ਦੀ ਫਿਊਚਰ ਸਵਾਰ ਸਕਦੇ ਅਸੀਂ ਸੋ ਉਹਦਾ ਕੰਮ ਕਾਜ ਸ਼ੁਰੂ ਹੋ ਸਕਦਾ ਸੋ ਸੰਗਤ ਜੀ ਅਗਰ ਆਪ ਜੀ ਦੀ ਸਹਾਇਤਾ ਹੋਏਗੀ ਆਪ ਜੀ ਦੀ ਮਦਦ ਜਿੱਦਾਂ ਤੁਸੀਂ ਸਹਾਇਤਾ ਕਰਦੇ ਹੀ ਆਏ ਹੋ ਆਪ ਜੀ ਦਾ ਸੰਯੋਗ ਮਿਲਦਾ ਹੀ ਆਇਆ ਅਗਰ ਤੁਸੀਂ ਇਸ ਵਿੱਚ ਵੀ ਆਪਣਾ ਸੰਯੋਗ ਦਿਓਗੇ ਤਾਂ 200 ਬੀਬੀਆਂ ਨੂੰ ਅਸੀਂ ਬਹੁਤ ਛੇਤੀ ਹੀ ਉਹਨਾਂ ਦਾ ਪੂਰੀ ਮਸ਼ੀਨਾਂ ਬਿਲਕੁਲ ਜੀ ਜੇ ਅਸੀਂ 5-5 ਵੀ ਬੀਬੀਆਂ ਹਫ਼ਤੇ ਦੀਆਂ ਕਰੀਏ ਹਾਂਜੀ ਅਤੇ ਬੜੇ ਆਰਾਮ ਦੇ ਨਾਲ 8-9 ਮਹੀਨਿਆਂ 'ਚ ਸਾਲ ਦੇ ਵਿੱਚ ਅਸੀਂ ਕੰਪਲੀਟ ਕਰ ਦੇਣਾ ਪ੍ਰੋਜੈਕਟ ਹਾਂਜੀ ਅਤੇ ਵਧੀਆ ਹੋਏਗਾ ਸਾਨੂੰ ਵੀ ਸਕੂਨ ਮਿਲੇਗਾ ਵੀ ਸਾਡੀਆਂ ਬੀਬੀਆਂ ਸਾਡੀਆਂ ਭੈਣਾਂ ਸਾਡੀਆਂ ਬੱਚੀਆਂ ਸਾਡੀਆਂ ਮਾਤਾਵਾਂ ਜਿਹੜੀਆਂ ਨੇ ਉਹ ਖੁਦ ਅੱਜ ਆਪਣੇ ਪੈਰਾਂ 'ਤੇ ਖੜ ਕੇ ਆਪਣੀ ਸਵੈ ਮਾਣ ਦੀ ਜ਼ਿੰਦਗੀ ਜਿਹੜੀਆਂ ਆਪਣੀ ਰੋਜ਼ੀ ਰੋਟੀ ਕਮਾ ਰਹੀਆਂ ਅਤੇ ਮੂਵ ਆਨ ਹੋ ਰਹੀਆਂ ਜੀ ਅਤੇ ਅਗਲਾ ਬੈਚ ਤਿਆਰ ਹੋ ਸਕਦਾ ਆ ਆਪਾਂ ਜੇ ਤੁਸੀਂ ਗੱਲ ਕੀਤੀ ਸੀ ਵੀ ਆਪਾਂ ਜੇ ਬਾਹਰ ਜਾਈਏ ਤਾਂ 100 ਪੌਂਡ ਤਾਂ ਸਾਡੇ ਬੱਚੇ ਖਰਚਾ ਆਉਂਦੇ ਵੀ ਮੈਂ ਆਹ ਐਡੀਡਾਸ ਦੇ ਸ਼ੂ ਲੈਣੇ ਆ ਜਾਂ ਨਾਇਕ ਦਾ ਜਿਹੜਾ ਟੌਪ ਲੈਣਾ ਆ ਸੋ ਪੈਸੇ ਇੱਥੇ ਅਸੀਂ ਉੱਦਾਂ ਵੀ ਖਰਚਦੇ ਹਾਂ ਚਲੋ ਖਰਚਣੇ ਵਿੱਚ ਸਾਡੇ ਬੱਚੇ ਆ ਹੈ ਨਾ ਪਰ ਉਹ ਵੀ ਸਾਡੇ ਬੱਚੇ ਆ ਉਹਨਾਂ ਨੂੰ ਓਪਰਚੁਨਿਟੀ ਦੇਈਏ ਉਹਨਾਂ ਨੂੰ ਵੀ ਇੱਕ ਮੌਕਾ ਦੇਈਏ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਸਾਡੇ ਲਈ 100 ਪੌਂਡ ਕਿਸੇ ਦੀ ਜ਼ਿੰਦਗੀ ਸਵਾਰਨ ਲਈ ਬਹੁਤ ਨਹੀਂ ਹੈਗਾ ਅਸੀਂ ਉੱਦਾਂ ਵੀ ਕੋਈ ਦੇਖਦੇ ਹਾਂ ਜਦੋਂ ਕੋਈ ਬਿਮਾਰੀ ਦਾ ਕਾਰਨ ਕਿਸੇ ਉੱਦਾਂ ਵੀ ਅਸੀਂ ਕਿੰਨੇ ਪੈਸੇ ਦੇ ਦਿੰਦੇ ਹਾਂ ਹਾਂਜੀ ਪਰ ਭਾਈ ਸਾਹਿਬ ਜੀ ਜਦੋਂ ਆਪਾਂ ਸੋਚਦੇ ਇੱਕ ਪਰਿਵਾਰ ਦਾ ਰੋਜ਼ਗਾਰ ਇਸ 100 ਪੌਂਡ ਦੇ ਨਾਲ ਚੱਲਣਾ ਤਾਂ ਉਹ ਬਹੁਤ ਥੋੜ੍ਹਾ ਵੀ ਲੱਗਦਾ ਹੈ ਬਿਲਕੁਲ ਤੁਸੀਂ 100 ਪੌਂਡ ਕੁਛ ਵੀ ਨਹੀਂ ਹੈ ਜਦੋਂ ਕਿੰਨੀ ਖੁਸ਼ੀ ਮਿਲੇਗੀ ਉਸ ਪਰਿਵਾਰ ਵੱਲੋਂ ਸੰਗਜੀਤ ਆਪਾਂ ਨੂੰ ਕਿੰਨੀਆਂ ਅਸੀਸਾਂ ਵਾਹਿਗੁਰੂ ਵੱਲੋਂ ਆਪਾਂ ਨੂੰ ਬਰਕਤਾਂ ਪੈਣਗੀਆਂ ਜੇਕਰ ਅਸੀਂ ਇੱਕ ਗਰੀਬ ਪਰਿਵਾਰ ਦੀ ਸਹਾਇਤਾ ਕਰਾਂਗੇ ਅਤੇ ਸੰਗਤ ਜੀ ਤੁਸੀਂ ਸਾਡਾ ਫੋਨ ਨੰਬਰ ਦੇਖ ਰਹੇ ਹੋ ਸਕਰੀਨ 'ਤੇ ਅਗਰ ਤੁਸੀਂ ਹੋਰ ਵੀ ਜਾਣਕਾਰੀ ਚਾਹੁੰਦੇ ਹੋ ਤੁਸੀਂ ਫੋਨ ਕਰਕੇ ਇਸ ਬਾਰੇ ਜਾਣਕਾਰੀ ਲੈ ਸਕਦੇ ਹੋ ਅਕਾਊਂਟ ਡੀਟੇਲਸ ਵੀ ਦੇਖ ਰਹੇ ਹੋ ਤੁਸੀਂ ਸਟੈਂਡਿੰਗ ਆਰਡਰ ਸੈਟਅਪ ਕਰਾ ਸਕਦੇ ਹੋ ਸੰਗਤ ਜੀ ਇਹ ਕੋਈ ਔਖਾ ਕੰਮ ਨਹੀਂ ਹੈਗਾ ਬਹੁਤ ਸੌਖਾ ਕੰਮ ਆ ਪਰ ਆਪ ਜੀ ਦੀ ਸਹਾਇਤਾ ਦੀ ਬਹੁਤ ਲੋੜ ਆ ਸੋ ਭਾਈ ਸਾਹਿਬ ਜੀ ਜਿੱਦਾਂ ਇਹ ਸਾਰੀ ਸਿਖਲਾਈ ਤੋਂ ਬਾਅਦ ਆਪਾਂ ਉਹਨਾਂ ਨੂੰ ਹੋਰ ਵੀ ਕੋਈ ਕੰਮ ਲੱਭ ਕੇ ਦੇਵਾਂਗੇ ਜਾਂ ਉਹਨਾਂ ਨੂੰ ਆਪਣੇ ਆਪ ਹਾਂਜੀ ਸਾਡੀ ਕੋਸ਼ਿਸ਼ ਇਹ ਆ ਕਿ 4 ਮਹੀਨੇ ਦਾ ਕੋਰਸ ਆ ਹਾਂਜੀ 4 ਤੋਂ 5 ਮਹੀਨੇ ਦਾ ਜਿੱਦਾਂ ਪਹਿਲਾਂ ਦੱਸਿਆ ਵੀ 5 ਮਹੀਨੇ ਵੀ ਲੱਗ ਸਕਦੇ ਡਿਪੈਂਡਿੰਗ ਉਹਨਾਂ ਦੀ ਪ੍ਰੋਸੈਸ ਕੀ ਹੈ ਲਰਨਿੰਗ ਦੀ ਹਾਂਜੀ ਜੇਕਰ ਉਹ ਬੱਚੀਆਂ 4 ਮਹੀਨੇ 'ਚ ਆਪਣਾ ਕੋਰਸ ਕਰ ਲੈਂਦੀਆਂ ਨੇ ਉਹਨਾਂ ਦਾ ਟੈਸਟ ਕਰਾਂਗੇ ਟੈਸਟ ਹੋਊਗਾ ਯਾਨੀ ਕਿ ਸਾਰਾ ਟੈਸਟ ਦੇ ਨਾਲ ਨਾਲ ਉਹਨਾਂ ਨੂੰ ਜਦੋਂ ਹੋ ਗਿਆ ਉਹਨਾਂ ਦਾ ਸਾਰਾ ਕੰਪਲੀਸ਼ਨ ਹੋ ਗਈ ਅਸੀਂ ਉਹਨਾਂ ਨੂੰ ਮਸ਼ੀਨ ਵੀ ਦਿਆਂਗੇ ਵਧੀਆ ਮਸ਼ੀਨ ਦਿਆਂਗੇ ਨਾਲ ਮਸ਼ੀਨ ਦੇ ਜਿੱਦਾਂ ਇੰਚੀ ਟੇਪ ਕੈਂਚੀਆਂ
ਧਾਗੇ ਸੂਈਆਂ ਬਟਨ ਜੋ ਵੀ ਐਕਸੈਸਰੀ ਜੋ ਬਾਕਸ 'ਚ ਹੁੰਦੀ ਆ ਇੱਕ ਉਹ ਬਾਕਸਾਂ ਵੀ ਦੇਵਾਂਗੇ ਨਾਲ ਕਿ ਤਾਂ ਕਿ ਉਹਨਾਂ ਦੀ ਹਰ ਚੀਜ਼ ਜਿਹੜੀ ਆ ਸਿਲਾਈ ਦੇ ਨਾਲ ਸੰਬੰਧਿਤ ਉਹ ਉਹਨਾਂ ਦੇ ਨਾਲ ਆ ਉਹਨਾਂ ਕੋਲ ਆ ਉਹ ਤੋਂ ਬਾਅਦ ਸਾਡੀ ਕੋਸ਼ਿਸ਼ ਤਾਂ ਹੋਏਗੀ ਵੀ ਉਹਨਾਂ ਨੂੰ ਜੇ ਲੋਕਲ ਕਿਤੇ ਫੈਕਟਰੀਆਂ ਦੇ ਵਿੱਚ ਕਿਤੇ ਸਟੋਰਾਂ ਦੇ ਵਿੱਚ ਕੰਮ ਮਿਲ ਜਾਵੇ ਤਾਂ ਉਹਨਾਂ ਦਾ ਰੋਜ਼ਗਾਰ ਜਿਹੜਾ ਚੱਲ ਸਕਦਾ ਆ ਨਹੀਂ ਤਾਂ ਉਹ ਕੋਸ਼ਿਸ਼ ਆਪ ਵੀ ਕਰ ਸਕਦੇ ਨੇ ਜੇਕਰ ਉਹਨਾਂ ਨੇ ਆਪਣੇ ਪਿੰਡ ਜਾ ਕੇ ਆਪਣੇ ਸ਼ਹਿਰ 'ਚ ਕਸਬੇ ਦੇ ਵਿੱਚ ਕਿਤੇ ਵੀ ਆਪਣਾ ਕੋਈ ਦੁਕਾਨ ਖੋਲ੍ਹਣੀ ਆ ਅਤੇ ਉਹਦੇ ਵਿੱਚ ਸੈਟਅਪ ਕਰਨਾ ਆ ਤੋ ਇੱਕ ਆਪਣਾ ਰੋਜ਼ਗਾਰ ਲਈ ਉਹ ਸੈਟਅਪ ਵੀ ਕਰ ਸਕਦੇ ਆ ਜਿਹੜੇ ਪਿੰਡਾਂ ਦੇ ਵਿੱਚ ਬੀਬੀਆਂ ਉਹ ਤੇ ਹੁਣ ਹਰ ਕਿਸੇ ਨੇ ਕੱਪੜੇ ਤੇ ਪਾਉਣੇ ਆ ਸੂਟ ਵੀ ਸਵਾਉਂਦੇ ਆ ਹਨਾ ਉਹ ਤੇ ਉਹਨਾਂ ਦੇ ਘਰ ਦੇ ਵਿੱਚ ਹੀ ਆਪਣਾ ਕੰਮ ਉਹ ਸ਼ੁਰੂ ਵੀ ਕਰ ਸਕਦੀਆਂ ਆ ਹਨ ਬਿਲਕੁਲ ਘਰ ਤੋਂ ਸ਼ੁਰੂ ਹੋ ਜਾਂਦਾ ਜੇ ਹੁਣ ਆਪਾਂ ਘਰ ਦੇ ਵਿੱਚ ਵੀ ਆਪਣੇ ਕੱਪੜੇ ਸੀਨੇ ਹੋਣ ਤੇ ਦੇਖੋ 300-400 ਰੁਪਇਆ ਸਮਾਈ ਆ ਜ਼ਿਆਦਾ ਸਰ ਜੀ ਅੱਜ ਕੱਲ੍ਹ ਅੱਛਾ ਮੈਂ ਹੁਣ ਗਿਆ ਨੂੰ ਵੀ ਟਾਈਮ ਹੋ ਗਿਆ ਤੇ ਮੈਨੂੰ ਹੁਣ ਇੱਥੇ ਦਾ ਬੜਾ ਹਿਸਾਬ ਨਹੀਂ ਪਤਾ ਨਾਲੇ ਬੀਬੀਆਂ ਨੂੰ ਪਤਾ ਹੁੰਦਾ 1400 ਰੁਪਏ ਲੱਗ ਜਾਂਦੇ ਅੱਛਾ ਚਲੋ ਦੇਖੋ ਜੀ ਕਿੰਨੀ ਬਚਤ ਹੋ ਸਕਦੀ ਕਿਉਂਕਿ ਪਰਿਵਾਰ ਦੇ ਵਿੱਚ ਵੀ ਉਹ ਆਪਣਾ ਕੰਮ ਕਾਰ ਕਰਨ ਤੇ ਕਿੰਨੇ ਪਰਿਵਾਰ ਦੇ ਮੈਂਬਰ ਹੁੰਦੇ ਮਾਂ ਬਾਪ ਹੁੰਦੇ ਭੈਣ ਭਰਾ ਹੁੰਦੇ ਆ ਤੇ ਹੋਰ ਵੀ ਜੀ ਹੁੰਦੇ ਆ ਤੇ ਕਿੰਨੀ ਸੇਵਿੰਗ ਆ ਜੇ ਉਹਨਾਂ ਨੇ ਯਾਨੀ ਕਿ ਹਫ਼ਤੇ ਦੇ 2-3 ਸੂਟ ਵੀ ਸੀ ਲਏ ਤੇ ਤੁਸੀਂ ਦੇਖ ਲਓ ਵੀ ਉਹਨਾਂ ਦੀ ਇੱਕ ਰੋਜ਼ੀ ਰੋਟੀ ਦਾ ਬੜਾ ਵਧੀਆ ਪਹਿਲੀ ਗੱਲ ਤੇ ਉਹ ਆਪਣੇ ਘਰ ਵਿੱਚ ਹੀ ਸੇਵਿੰਗ ਕਰ ਸਕਦੇ ਆ ਆਪ ਸੀ ਸਕਦੇ ਆ ਦੂਜੀ ਗੱਲ ਅਗਰ ਬਾਹਰ ਕਿਸੇ ਦੇ ਸੀਨਗੇ ਤਾਂ ਕਮਾ ਵੀ ਸਕਦੇ ਆ ਕਮਾਈ ਕਰ ਸਕਦੇ ਹਾਂਜੀ ਤੇ ਇਹ ਬਹੁਤ ਹੀ ਭਾਈ ਸਾਹਿਬ ਜੀ ਸੱਚੀ ਇੱਕ ਦਿਲ ਨੂੰ ਸਕੂਨ ਜਿਹਾ ਮਿਲਦਾ ਹੈ ਕਿ ਉਹ ਮੈਂ ਐਡਵਰਟ ਵੀ ਦੇਖੀ ਸੀ ਸਿੱਖ ਲਈ ਫਲ ਜਿਹੜੀ ਬਣੀ ਗਈ ਉਹਨਾਂ ਦੇ ਬੱਚਿਆਂ ਦੇ ਬੀਬੀਆਂ ਦੇ ਮੂੰਹ ਤੇ ਜਿਹੜੀ ਸਮਾਈਲ ਸੀ ਉਹ ਬਹੁਤ ਹੀ ਜਿੱਦਾਂ ਦਿਲ ਨੂੰ ਖੁਸ਼ੀ ਦਿੰਦੀ ਆ ਕਿ ਉਹ ਵੀ ਬਹੁਤ ਖੁਸ਼ ਆ ਕਿ ਅਸੀਂ ਕੁਛ ਕਰ ਰਹੀਆਂ ਕੁਛ ਸਿੱਖ ਰਹੀਆਂ ਆ ਮੈਨੂੰ ਕਿਸੇ ਜਰਨਲਿਸਟ ਨੇ ਪੁੱਛਿਆ ਵੀ ਇਹ ਇਹਨਾਂ ਦੇ ਬਾਰੇ ਕੁਛ ਦੱਸੋ ਹਾਂਜੀ ਵੀ ਇਹ ਜਿਹੜੀਆਂ ਬੱਚੀਆਂ ਨੇ ਲੜਕੀਆਂ ਨੇ ਇਹਨਾਂ ਦਾ ਕਿਹੋ ਜਿਹਾ ਬੈਕਗ੍ਰਾਉਂਡ ਆ ਹਾਂਜੀ ਤੇ ਮੈਂ ਉਹਨਾਂ ਨੂੰ ਜਦੋਂ ਉਹਨਾਂ ਦੇ ਘਰਾਂ ਦੀ ਤਸਵੀਰ ਦਿਖਾਈ ਨਾ ਵੀ ਕੱਖਾਂ ਦੇ ਘਰਾਂ 'ਚ ਰਹਿੰਦੀਆਂ ਨੇ ਹਾਂਜੀ ਜਿੱਦਾਂ ਆਪਾਂ ਛੰਨ ਹੁੰਦੀ ਆ ਨਾ ਉਹ ਕਾਨਿਆਂ ਦੀ ਬਣੀ ਹੁੰਦੀ ਆ ਉਹਦਾ ਰੂਫ ਟੋਪ ਵੀ ਉਹੀ ਹੁੰਦਾ ਅਤੇ ਆਲੇ ਦੁਆਲੇ ਵੀ ਮੈਂ ਉਹਨੂੰ ਦਿਖਾ ਲਈ ਫੋਟੋ ਮੈਂ ਕਿਹਾ ਵੀ ਇੱਥੇ ਰਹਿੰਦੀਆਂ ਨੇ ਇਹ ਭਾਂਡੇ ਮਾਂਜਦੀਆਂ ਸੀ ਆਪਣੇ ਘਰੇਲੂ ਕੰਮ ਕਰਦੀਆਂ ਸੀ ਕੱਪੜੇ ਧੋਂਦੀਆਂ ਸੀਗੀਆਂ ਇਸ ਤੋਂ ਬਾਅਦ ਇਹਨਾਂ ਦੀ ਕੋਈ ਜ਼ਿੰਦਗੀ ਨਹੀਂ ਸੀਗੀ ਅੱਜ ਦੇਖੋ ਤੁਸੀਂ ਇਹਨਾਂ ਦੀ ਮੁਸਕਰਾਹਟ ਦੱਸ ਰਹੀ ਆ ਵੀ ਇੱਕ ਇਹਨਾਂ ਨੂੰ ਕਿੱਡਾ ਵੱਡਾ ਇਹਨਾਂ ਦਾ ਸੁਪਨਾ ਸਾਕਾਰ ਹੋਣ ਜਾ ਰਿਹਾ ਵੀ ਅੱਜ ਅਸੀਂ ਇਹ ਸਿੱਖਾਂਗੇ ਅਤੇ ਕੱਲ੍ਹ ਨੂੰ ਅਸੀਂ ਕੁਛ ਸਿੱਖ ਕੇ ਇਹੋ ਸਕਿੱਲ ਨੂੰ ਅਸੀਂ ਆਪਣੇ ਪਰਿਵਾਰ 'ਚ ਵੀ ਆਉਣ ਵਾਲੀ ਜਨਰੇਸ਼ਨ 'ਚ ਵੀ ਵੰਡ ਸਕਦੇ ਹਾਂ ਅਤੇ ਅਸੀਂ ਆਪਣੇ ਕੋਈ ਘਰ ਦਾ ਕੁਛ ਬਣਾਵਾਂਗੇ ਆਪਾਂ ਨੂੰ ਕਿੰਨਾ ਚਾਹ ਹੁੰਦਾ ਵੀ ਆਹ ਚੀਜ਼ ਬਣਾ ਲਈਏ ਆਹ ਚੀਜ਼ ਬਣਾ ਲਈਏ ਹਾਂਜੀ ਕਿਉਂਕਿ ਕੁਆਰੀ ਕੁੜੀ ਹੋਵੇ ਉਹਨੂੰ ਵੀ ਹੋ ਗਿਆ ਕਿ ਮੈਂ ਗਾਂ ਅਗਲੇ ਘਰ ਜਾਣਾ ਕੁਛ ਸਿੱਖ ਕੇ ਜਾਊਂਗੀ ਮਾਂ ਪਿਓ ਨੂੰ ਇੰਨੀ ਵਧੀਆ ਗੱਲ ਆ ਤੇ ਘਰ ਨੂੰ ਘਰ ਵਾਲੇ ਨੂੰ ਵੀ ਹੁੰਦਾ ਵੀ ਅਸੀਂ ਕਿਸੇ ਨੂੰ ਦੂਜਿਆਂ ਨੂੰ ਦੱਸ ਸਕਾਂਗੇ ਵੀ ਸਾਡੀ ਕੁੜੀ ਨੂੰ ਆਹ ਕੁਛ ਆਉਂਦਾ ਆ ਹਾਂ ਅਤੇ ਬੜੀ ਮਾਣ ਵਾਲੀ ਗੱਲ ਆ ਇਸ ਕੌਮ ਦੀ ਵੀ ਜੇਕਰ ਕੌਮ ਇਸ ਨੁਕਤੇ ਨੂੰ ਸਮਝ ਆਵੇ ਦਸਵੰਧ ਦੇ ਨੂੰ ਵੀ ਦਸਵੰਧ ਜਿਹੜਾ ਆ ਉਹ ਅਸੀਂ ਸਹੀ ਰੂਪ ਦੇ ਵਿੱਚ ਉਹਨਾਂ ਨੂੰ ਕਿਰਤ ਦਾ ਦਈਏ ਜੇ ਕਿਰਤ ਆ ਗਈ ਘਰ ਦੇ ਵਿੱਚ ਸਮਝੋ ਸਭ ਕੁਛ ਆ ਗਿਆ ਅਸੀਂ ਇੱਥੇ ਪ੍ਰਦੇਸ਼ਾਂ 'ਚ ਕਿਰਤ ਕਰਕੇ ਤਰੱਕੀ ਕੀਤੀ ਆ ਹਾਂਜੀ ਧਰਮ ਹੀ ਕਮਾਇਆ ਜਾਂਦਾ ਨਹੀਂ ਤੁਹਾਰੇ ਕਹਿੰਦੇ ਭੁੱਖੇ ਭਗਤਣਾ ਕੀਜੇ ਜੇ ਢਿੱਡ ਹੀ ਭੁੱਖਾ ਆ ਤਾਂ ਜਿੰਨਾ ਮਰਜ਼ੀ ਕਿਸੇ ਨੂੰ ਧਰਮ ਦੀ ਗੱਲ ਦੱਸ ਲਓ ਉਹ ਢਿੱਡ ਤਾਂ ਢਿੱਡ ਹੀ ਆ ਨਾ ਮੁੰਨ ਤਵੇ ਖਾਣਾ ਹੀ ਆ ਕੁਛ ਜੇ ਕਿਰਤ ਨਹੀਂ ਉਹ ਕਿੱਥੋਂ ਖਾਊਗਾ ਹਾਂਜੀ ਬਹੁਤ ਜ਼ਰੂਰੀ ਹੈ ਭਾਈ ਸਾਹਿਬ ਜੀ ਤੁਸੀਂ ਇਸ ਬਾਰੇ ਵੀ ਦੱਸੋ ਕਿ ਸੰਗਤ ਕੀ ਇਸ ਬਾਰੇ ਕਰ ਸਕਦੀ ਹੈ ਅਤੇ ਕਿਸ ਤਰ੍ਹਾਂ ਆਪਣੀ ਮਦਦ ਕਰ ਸਕਦੀ ਹੈ ਸੰਗਤ ਜੀ ਤੁਸੀਂ ਇਸ ਜਿੱਦਾਂ ਅਸੀਂ ਗੱਲ ਕੀਤੀ ਆ ਜੇ ਤੁਸੀਂ ਇੱਕ ਵਨ ਆਫ ਡੋਨੇਸ਼ਨ ਦੇ ਸਕਦੇ ਹਾਂ ਇੱਕ ਬੱਚੀ ਨੂੰ ਇੱਕ ਭੈਣ ਨੂੰ ਇੱਕ ਬੀਬੀ ਨੂੰ ਤੁਸੀਂ ਮੁੜ ਉਹਦਾ ਮੁੜ ਵੀ ਸੇਵਾ ਕਰ ਲਓ ਜਾਂ ਉਹਦੀ ਕਿਰਤ ਕਮਾਈ ਕਰ ਲਓ ਜਾਂ ਉਹਦੇ ਰੋਜ਼ਗਾਰ ਲਈ ਕਰ ਲਓ ਤੁਸੀਂ 100 ਪਾਉਂਡ ਦੀ ਡੋਨੇਸ਼ਨ ਦੇ ਕੇ ਉਹਨੂੰ ਇੱਕ ਰੋਜ਼ਗਾਰ ਦੇ ਸਕਦੇ ਹਾਂ ਜੇ ਤੁਸੀਂ 100 ਨਹੀਂ ਦੇ ਸਕਦੇ ਜਿੰਨਾ ਵੀ ਤੁਸੀਂ ਦੇ ਸਕਦੇ ਹਾਂ ਤੁਹਾਡਾ ਅਸੀਂ ਪੈਸਾ ਐਡ ਕਰਕੇ ਜੇ 5-7 ਬੀਬੀਆਂ ਇੱਦਾਂ ਦਿੰਦੀਆਂ 10-10 ਪਾਉਂਡ ਵੀ ਦਿੰਦੀਆਂ ਨੇ 20-20 ਦਿੰਦੀਆਂ ਨੇ ਉਹ ਇਸ ਤਰ੍ਹਾਂ ਵੀ ਐਡ ਹੋ ਸਕਦਾ ਆ ਇਕੱਠੇ ਹੋ ਕੇ ਵੀ ਅਸੀਂ ਇੱਕ ਬੱਚੀ ਨੂੰ ਜਾਂ ਬੀਬੀ ਨੂੰ ਅਸੀਂ ਰੋਜ਼ਗਾਰ ਦੇ ਸਕਦੇ ਹਾਂ ਇੱਕ ਗੱਲ ਮੈਂ ਹੋਰ ਕਹਾਂਗਾ ਪ੍ਰਭੀ ਵੀ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਹਾਥੀ ਮਾਰੀਏ ਮੇਰੇ ਪਰਿਵਾਰ ਦੇ ਵਿੱਚ ਮੇਰੇ ਬੱਚੇ ਨੇ ਮੈਂ ਆ ਮੇਰੀ ਵਾਈਫ ਅਸੀਂ ਕਿਰਤ ਕਰਦੇ ਹਾਂ ਸਾਡੇ ਕੋਲ ਸਾਰਿਆਂ ਕੋਲ ਜਦੋਂ ਮੈਂ ਆਪਣੇ ਘਰ 'ਚ ਗੱਲ ਕੀਤੀ ਸੀ ਨਾ ਤੇ ਬੱਚੇ ਮੇਰੇ ਕਹਿੰਦੇ ਡੈਡੀ ਅਸੀਂ 10-20 ਤਾਂ ਅਸੀਂ ਦੇ ਦੇਣੀਆਂ ਹੈਗੀਆਂ ਜਾਣੀ ਕਿ ਉਹਨਾਂ ਨੂੰ ਚਾਅ ਚੜ ਗਿਆ ਹਾਂਜੀ ਵੀ ਅਸੀਂ ਅਸਲ ਮਹਾਰਾਜ ਨੇ ਸਾਨੂੰ ਬੜਾ ਸੋਹਣਾ ਦਿੱਤਾ ਖਰਚ ਹੈ ਨਾ ਤੇ ਜੇ ਹਰ ਬੰਦਾ ਆਪਣੇ ਪਰਿਵਾਰ 'ਚ ਦੇਖੇ ਵੀ ਮੇਰੀ ਵਾਈਫ ਵੀ ਕਮਾਉਂਦੀ ਹੈ 100 ਪਾਉਂਡ ਉਹ ਕੱਢ ਸਕਦੀ ਆ ਮੇਰਾ ਹਸਬੈਂਡ ਕਮਾਉਂਦਾ 100 ਉਹ ਕੱਢ ਸਕਦਾ ਮੇਰੇ ਭਰਾ ਕਮਾਉਂਦੇ ਨੇ ਮੇਰੀਆਂ ਭੈਣਾਂ ਕਮਾਉਂਦੀਆਂ ਨੇ ਮੇਰੇ ਸੱਸ ਸਹੁਰਾ ਕਮਾਉਂਦੇ ਨੇ ਮੇਰੇ ਗਾਂ ਬੱਚੇ ਕਮਾਉਂਦੇ ਇੱਕ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਬਣ ਜਾਂਦੇ ਆ ਕਿਉਂਕਿ ਇਹ ਸਿੱਖ ਲਈ ਵੱਲੋਂ ਪ੍ਰੋਜੈਕਟ ਸ਼ੁਰੂ ਕੀਤਾ ਪਰ ਇਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਹੀ ਪੂਰਾ ਹੋ ਸਕਦਾ ਤੇ ਸਾਰੇ ਰਲ ਕੇ ਬਿਲਕੁਲ ਹੈ ਹੀ ਰਲ ਕੇ ਕਰਨ ਵਾਲਾ ਆ
ਕੱਲੇ ਸੀ ਨਹੀਂ ਕਰ ਸਕਦੇ ਜੇ ਅਸੀਂ ਇਕੱਲੇ ਫਿਰ ਤਾਂ ਅਸੀਂ ਇੱਥੇ ਬਹਿਣਾ ਨਹੀਂ ਸੀਗਾ ਸੰਗਤ ਜੀ ਹਮੇਸ਼ਾ ਹੀ ਤੁਹਾਡੀ ਸਹਾਇਤਾ ਨਾਲ ਅਸੀਂ ਸਾਰਾ ਕੰਮ ਕਰਦੇ ਆਏ ਹਾਂ ਅਤੇ ਤੁਸੀਂ ਸਾਨੂੰ ਹਮੇਸ਼ਾ ਹੀ ਬੜੇ ਮਾਣ ਦੇ ਨਾਲ ਸਾਨੂੰ ਸਪੋਰਟ ਕੀਤੀ ਆ ਅਤੇ ਸਾਡਾ ਜਿਹੜਾ ਸਿਰ ਆ ਉਹ ਕਮਿਊਨਿਟੀ ਦੇ ਵਿੱਚ ਇਸੇ ਕਰਕੇ ਆ ਵੀ ਅਸੀਂ ਤੁਹਾਡੀ ਸਹਿਯੋਗ ਦੇ ਨਾਲ ਬਹੁਤ ਸਾਰੇ ਜਿਹੜੇ ਸਾਡੇ ਪ੍ਰੋਜੈਕਟ ਆ ਉਹ ਸਫਲ ਕਰ ਚੁੱਕੇ ਹਾਂ ਅਤੇ ਅੱਜ ਵੀ ਸਾਨੂੰ ਪੂਰੀ ਉਮੀਦ ਆ ਕਿ ਸਾਨੂੰ ਸੰਗਤ ਨੇ ਇਹ ਵੀ ਸਾਡਾ ਕਰ ਦੇਣਾ ਸੋ ਅੱਜ ਪੰਜਾਂ ਬੀਬੀਆਂ ਨੂੰ ਅਗਲੇ ਪ੍ਰੋਗਰਾਮ 'ਤੇ ਅਸੀਂ ਰੋਜ਼ਗਾਰ ਦੇਣਾ ਹੈ ਅਤੇ ਤੁਸੀਂ ਪੰਜ ਬੀਬੀਆਂ ਲਈ ਜਿਨ੍ਹਾਂ ਦੇ ਘਰ 'ਚ ਵੀ ਹੈਗਾ ਤੁਸੀਂ ਫੋਨ ਚੱਕੋ ਜਾਂ ਤੁਸੀਂ ਜਿੱਤੇ ਹੋਏ ਅਕਾਊਂਟ ਦੇ ਵਿੱਚ ਆਪਣੀ ਜੋ ਮਾਇਆ ਪਾ ਕੇ ਅਤੇ ਇਹ ਅਗਲੀਆਂ ਪੰਜ ਬੀਬੀਆਂ ਲਈ ਬੰਦੋਬਸਤ ਕਰੀਏ ਤਾਂ ਕਿ ਉਹ ਤੋਂ ਅਗਲੀਆਂ ਪੰਜਾਂ ਦਾ ਅਸੀਂ ਬੰਦੋਬਸਤ ਕਰ ਸਕੀਏ। ਜੀ ਸੰਗਤ ਜੀ, ਹੁਣ ਭਾਈ ਸਾਹਿਬ ਜੀ ਨੇ ਤੁਹਾਨੂੰ ਦੱਸਿਆ ਸਭ ਕੁਛ, ਸੋ ਆਪ ਜੀ ਜਿੱਦਾਂ ਤੁਸੀਂ ਹਮੇਸ਼ਾ ਸਾਡੀ ਹੈਲਪ ਕਰਦੇ ਹੋ, ਸੰਯੋਗ ਦਿੰਦੇ ਹੋ, ਆਸ ਕਰਦੇ ਹਾਂ ਕਿ ਤੁਸੀਂ ਇਸ ਪ੍ਰੋਜੈਕਟ ਵਿੱਚ ਵੀ ਤੁਸੀਂ ਇਹ ਪੂਰਾ ਸਾਥ ਦਿਓਗੇ। 100 ਪੌਂਡ ਇੱਕ ਬਹੁਤ ਛੋਟੀ ਚੀਜ਼ ਹੈ, ਪਲੀਜ਼ ਤੁਸੀਂ ਹੈਲਪ ਕਰੋ। ਤੁਸੀਂ ਸਾਡੇ ਫੋਨ ਨੰਬਰ ਦੇਖ ਰਹੇ ਹੋ, ਅਕਾਊਂਟ ਡੀਟੇਲਸ ਦੇਖ ਰਹੇ ਹੋ, ਤੁਸੀਂ ਆਪਣਾ ਸਟੈਂਡਿੰਗ ਔਡਰ ਅਪਡੇਟ ਕਰਾਓ ਅਤੇ ਸਿੱਖ ਰਿਲੀਫ ਦੀ ਉਹਨਾਂ ਬੀਬੀਆਂ ਉਹਨਾਂ ਭੈਣਾਂ ਉਹਨਾਂ ਮਾਤਾਵਾਂ ਦੀ ਹੈਲਪ ਕਰੋ ਤਾਂ ਕਿ ਉਹ ਆਪਣਾ ਰੁਜ਼ਗਾਰ ਪੂਰਾ ਕਰ ਸਕਣ। ਸੋ ਭਾਈ ਸਾਹਿਬ ਜੀ, ਹੁਣ ਆਪਣਾ ਟਾਈਮ ਹੋ ਗਿਆ, ਟਾਈਮ ਹੋ ਗਿਆ ਜੀ, ਹੁਣ ਸਮਾਪਤੀ ਵੱਲ ਅਤੇ ਅਗਲੇ ਹਫ਼ਤੇ ਫਿਰ ਤੁਹਾਡੇ ਦਰਸ਼ਨ ਕਰਾਂਗੇ ਅਤੇ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।